ਕੈਨੇਡਾ ਦੇ ਮੈਰੀਟਾਈਮ ਭੰਗੜਾ ਗਰੁੱਪ ਵੱਲੋਂ ਨਵਾਂ ਸਕੋਸ਼ੀਆ ਦੇ ਵਿੱਚ ਕੰਸਟਰਕਸ਼ਨ ਭੰਗੜਾ ਪਰਫਾਰਮ ਕਰਕੇ ਕੰਸਟਰਕਸ਼ਨ ਵਰਕਰਸ ਲਈ ਇੱਕ ਖਾਸ ਅਪੀਲ ਕੀਤੀ ਗਈ। ਜ਼ਿਕਰਯੋਗ ਹੈ ਕਿ ਮੈਰੀਟਾਈਮ ਭੰਗੜਾ ਗਰੁੱਪ ਕੈਨੇਡਾ ਦੇ ਵਿੱਚ ਇੱਕ ਇੰਟਰਨੈਸ਼ਨਲ ਸਟੂਡੈਂਟਸ ਦਾ ਗਰੁੱਪ ਹੈ ਜੋ ਕਿ ਆਪਣੀ ਵੱਖ-ਵੱਖ ਭੰਗੜਾ ਪਰਫਾਰਮੈਂਸ ਰਾਹੀਂ ਵੱਖੋ ਵੱਖਰੇ ਕਾਜ਼ਸ ਲਈ ਅਪੀਲ ਕਰਦਾ ਨਜ਼ਰ ਆਉਂਦਾ ਹੈ। ਇਸ ਵਾਰ ਉਹਨਾਂ ਵੱਲੋਂ ਕਿਸ ਤਰ੍ਹਾਂ ਦੀ ਪੇਸ਼ਕਾਰੀ ਕੀਤੀ ਗਈ ਆਓ ਤੁਹਾਨੂੰ ਵੀ ਵਿਖਾਉਂਦੇ ਹਾਂ।